अस्सलाम वालेकुम दोस्तों, उम्मीद करदा खैर हो जी। सब तो पहले आ मशीन की आवाज़ सुनो। हायर ਦੀ ਮਸ਼ੀਨ ਆ 15 kg ਦੀ। ਇਸ ਤਰ੍ਹਾਂ ਵਾ ਜਿਸ ਤਰ੍ਹਾਂ ਇਹ ਕੱਪੜੇ ਨਹੀਂ ਰੋੜੇ ਧੋ ਰਹੀ ਆ, ਠੀਕ ਆ। ਵੱਟੇ ਧੋਂਦੀ ਹੁੰਦੀ ਗੜਗੜ ਗੜਗੜ ਗੜਗੜ, ਜਿੱਦਾਂ ਰੇਲ ਗੱਡੀ ਫਾਟਕ ਤੋਂ ਲੰਘਦੀ ਆ। ਇਹਦੀ ਵਜ੍ਹਾ ਇਹ ਕਿਉਂ ਇਸ ਤਰ੍ਹਾਂ ਕਰਦੀ ਆ, ਇਹਦਾ ਹੱਲ ਇਹ ਤੁਹਾਨੂੰ ਇਸ ਵੀਡੀਓ 'ਚ ਮੈਂ ਦੱਸਾਂਗਾ, ਠੀਕ ਆ। ਅਤੇ ਇਹਨੂੰ ਸਭ ਤੋਂ ਪਹਿਲੇ ਮੈਂ ਤੁਹਾਨੂੰ ਆਵਾਜ਼ ਇਸ ਲਈ ਸੁਣਾਈ ਤਾਂ ਕਿ ਥੋੜ੍ਹਾ ਤੁਹਾਨੂੰ ਲੱਗੇ ਪਤਾ ਕਿ ਆਈਡੀਆ ਵੀਡੀਓ ਦਾ ਟੋਪਿਕ ਕੀ ਆ। ਹਾਇਰ ਦੀ ਮਸ਼ੀਨ ਹੁਣ ਇਸ ਟਾਈਮ ਮੈਂ ਇਹਨੂੰ ਦੁਬਾਰਾ ਕੱਪੜੇ ਪਾ ਕੇ ਨਾ ਅਤੇ ਗਿੱਲੇ ਕਰਕੇ ਥੋੜ੍ਹਾ ਜਿਹਾ ਵਾਸ਼ ਕਰਾਂਗਾ, ਫਿਰ ਉਹਨੂੰ ਸਪਿਨ ਕਰਾਂਗਾ, ਫਿਰ ਦੇਖਾਂਗਾ ਕੀ ਕੰਡੀਸ਼ਨ ਹੈ ਇਹਦੀ, ਠੀਕ ਹੈ। ਖਾਲੀ ਦੀ ਕੰਡੀਸ਼ਨ ਜਿਹੜੀ ਉਹ ਇਹ ਹੈਗੀ ਸੀਗੀ। ਅਤੇ ਹੁਣ ਮੈਂ ਇਹਨੂੰ ਚੈੱਕ ਕਰਦਾ ਵਾਂ, ਨਾਲੇ ਤੁਹਾਨੂੰ ਸਟੈਪ ਬਾਏ ਸਟੈਪ ਦੱਸਦਾ ਵਾਂ ਇਸ ਫਾਲਟ ਨੂੰ ਦੂਰ ਕਰਨ ਦਾ। ਇਹ 15 kg ਦੀ ਹਾਇਰ ਦੀ ਟੋਪ ਲੋਡ ਵਾਸ਼ਿੰਗ ਮਸ਼ੀਨ ਫੁੱਲੀ ਆਟੋਮੈਟਿਕ, ਇਸ ਨਾਲ ਤੁਸੀਂ ਜਾਣਦੇ ਹੋਣੇ। ਇਹਨੂੰ ਮੈਂ ਵਾਸ਼ਿੰਗ ਵਾਸਤੇ ਕੱਪੜੇ 'ਚ ਪਾਤੇ ਹੈ, ਉਹ ਗਿੱਲੇ ਕਰਾਂਗਾ, ਸਪਿਨ ਕਰਦਾ। ਲੇਕਿਨ ਹੁਣ ਸਪਿਨ 'ਚ ਥੋੜ੍ਹਾ ਬਹੁਤਾ ਯਾਨੀ ਕਿ ਫ਼ਰਕ ਪੈ ਗਿਆ ਵਾ, ਕਿਉਂਕਿ ਖਾਲੀ ਦੀ ਆਵਾਜ਼ ਹੋਰ ਸੀ, ਇਹ 'ਚ ਥੋੜ੍ਹਾ ਜਿਹਾ ਬੈਠ ਗਿਆ। ਲੇਕਿਨ ਉਹ ਜਿਹੜੀ ਕਹਿ ਲਓ ਕਿ ਗੜਗੜਾਹਟ ਜੀ, ਵਾਈਬਰੇਟ ਜੀ, ਉਹ ਨਹੀਂ ਹੋਣੀ ਚਾਹੀਦੀ। ਸਮੂਥਲੀ ਇਹਨੂੰ ਚੱਲਣਾ ਚਾਹੀਦਾ ਵਾ। ਅਤੇ ਹੁਣ ਇਹਨੂੰ ਮੈਂ ਪਿੱਛੋਂ ਖੋਲ੍ਹ ਕੇ ਚੈੱਕ ਕਰਦਾ, ਨਾਲ ਤੁਹਾਨੂੰ ਮੈਂ ਦਿਖਾਉਂਦਾ, ਠੀਕ ਆ। ਆ ਬੈਕ ਸਾਈਡ 'ਤੇ ਦਾ ਕਵਰ ਆ, ਕਵਰ ਖੋਲ੍ਹ ਕੇ ਇਹਦੇ ਸਭ ਤੋਂ ਪਹਿਲੇ ਸ਼ਾਖ ਚੈੱਕ ਕਰਨੇ। ਸ਼ਾਖ ਦੇਖਣਾ ਅਗਰ ਪਲੇ ਉਹਨਾਂ 'ਚ ਕਿੰਨੀ ਆ, ਅਤੇ ਉਹਨੂੰ ਫਿਰ ਸ਼ਾਖਾਂ ਨੂੰ ਚੇਂਜ ਕਰਨ ਵਾਸਤੇ, ਖੋਲ੍ਹਣ ਵਾਸਤੇ ਸਭ ਤੋਂ ਪਹਿਲੇ ਉੱਪਰਲਾ ਇਹਦਾ ਜਿਹੜਾ ਟੋਪ 'ਤੇ ਕਵਰ ਆ, ਆਹ ਖੋਲ੍ਹਤਾ, ਯਾਨੀ ਪੂਰਾ ਪੈਨਲ ਕਹਿ ਲਓ। ਪੈਨਲ ਦੇ ਵਿੱਚ ਆਹ 4 ਸ਼ਾਖ ਲੱਗੀ ਹੋਏ ਆ, ਜਿਨ੍ਹਾਂ ਦੇ ਉੱਪਰ ਪੂਰੇ ਡਰਮ ਦਾ ਦਾਰੋਮਦਾਰ ਆ। ਡਰਮ ਵੀ ਇਹਨਾਂ 'ਤੇ ਹੁੰਦਾ, ਮੋਟਰ ਵੀ, ਸਭ ਕੁਛ ਇਹਨਾਂ ਸ਼ਾਖਾਂ ਦੇ ਉੱਪਰ ਵਜ਼ਨ ਚੁੱਕਿਆ ਇਹਨੇ, ਇਹਨਾਂ 4 ਸ਼ਾਖਾਂ ਨੇ। ਆਹ ਸ਼ਾਖ ਮੈਂ ਕੱਢੇ ਬਾਹਰ, ਸਟੈਪ ਬਾਏ ਸਟੈਪ ਕੱਢ ਕੇ ਚੈੱਕ ਕੀਤੇ। ਚੌਹਾਂ ਦੀ ਹਾਲਤ ਹੀ ਨਾਜ਼ੁਕ ਆ। ਤੁਹਾਨੂੰ ਮੈਂ ਦਿਖਾਉਂਦਾ ਇਹਨਾਂ 'ਚ ਪਲੇ, ਇਹਨਾਂ ਦੀ ਆਵਾਜ਼, ਅਤੇ ਜਿਹੜੇ ਨਵੇਂ ਸ਼ਾਖ ਆ ਉਹ ਚੇਂਜ ਕਰਨ ਦਾ ਤਰੀਕਾ ਬਿਲਕੁਲ ਹੀ ਆਸਾਨ ਆ, ਬਹੁਤ ਆਸਾਨ ਹੱਲ ਆ। ਆਹ ਸ਼ਾਖ ਚੈੱਕ ਕਰ ਸਕਦੇ ਹੋ, ਠੀਕ ਹੈ। ਇੱਕ 'ਤੇ ਪੈਰ ਦਿੱਤਾ, ਇੱਕ 'ਤੇ ਮੈਂ ਇਹਨੂੰ ਦੱਬ ਰਿਹਾ। ਇੱਕ ਸਾਈਡ ਤੋਂ ਮੈਂ ਪੈਰ ਦਿੱਤਾ, ਇੱਕ ਸਾਈਡ ਤੋਂ ਮੈਂ ਹੱਥ ਨਾਲ ਖਿੱਚਿਆ। ਤੁਸੀਂ ਦੇਖ ਰਹੇ ਹੋ ਕਿੰਨਾ ਇਹ ਬਾਹਰ ਆ ਰਿਹਾ, ਇੰਨਾ ਇਹਨੂੰ ਬਾਹਰ ਨਹੀਂ ਹੋਣਾ ਚਾਹੀਦਾ। ਨਹੀਂ ਕਿਤੇ ਕਹਿ ਲਓ ਕਿ ਅੰਦਰੋਂ ਸ਼ਾਖ ਜਿਹੜੇ ਆ ਉਹ ਕਮਜ਼ੋਰ ਹੋ ਗਏ। ਲੇਕਿਨ ਅਗਲੀ ਵੀਡੀਓ ਵੀ ਤੁਹਾਨੂੰ ਮੈਂ ਇਸ ਸ਼ਾਖਾਂ ਦੇ ਰਿਪੇਅਰਿੰਗ ਥੱਲੇ ਦੱਸਾਂਗਾ। ਫਿਲਹਾਲ ਤਾਂ ਮੈਂ ਸ਼ਾਖ ਨਵੇਂ ਲੈਣ ਦੇ, ਲੇਕਿਨ ਨੈਕਸਟ ਟਾਈਮ ਤੁਹਾਨੂੰ ਇਹਦੀ ਵੀਡੀਓ 'ਚ ਦੱਸਾਂਗਾ ਸ਼ਾਖ ਕਿਸ ਤਰ੍ਹਾਂ ਰਿਪੇਅਰਿੰਗ ਕਰਨੀ, ਕਿਉਂਕਿ ਕਾਫੀ ਮਹਿੰਗੇ ਕੰਪਨੀ ਦੇ ਸ਼ਾਖ ਆਉਂਦੇ ਆ। ਆਹ ਇਹਦੀ ਲੈਂਥ ਆ 12.5 ਸੈਂਟੀਮੀਟਰ ਲੰਬੇ ਆ, ਅਤੇ 15 kg ਦੇ ਨਾਮ ਤੋਂ ਇਹ ਲਏ ਜਾਂਦੇ ਆ। 4 ਸ਼ਾਖ ਆ, ਅਤੇ ਇਹਨੂੰ ਜਿਸ ਤਰ੍ਹਾਂ ਕਲਰ, ਮੇਨ ਚੀਜ਼ ਇਹਦੀ ਹੈ ਕਲਰ ਵਾਈਜ਼, ਜਿਸ ਤਰ੍ਹਾਂ ਕਲਰ ਵਾਈਜ਼ ਕੱਢਣਾ ਉਸੇ ਤਰ੍ਹਾਂ ਹੀ ਪਾਉਣਾ, ਇਹ ਮੇਨ ਚੀਜ਼ ਆ। ਫਿਰ ਨਾ ਕਿਉਂਕਿ ਇਹਦੀ ਬੈਲੈਂਸ ਨਹੀਂ ਬਣ ਰਿਹਾ ਅਤੇ ਜਾਂ ਕੋਈ ਮਸਲਾ, ਕਿਉਂ ਕੰਪਨੀ ਜਿਸ ਤਰ੍ਹਾਂ ਸੈਟਿੰਗ ਕੀਤੀ ਹੋਈ ਆ। ਆਹ ਇੱਕ ਫੋਮ ਆ, ਹਾਰਡ ਫੋਮ ਹੁੰਦਾ, ਇਹ ਬੈਠਿਆਂ ਤੋਂ ਉੱਪਰ ਇਹਨੇ ਥੋੜ੍ਹੀ ਵਾਈਬਰੇਸ਼ਨ ਵਗੈਰਾ ਨੂੰ ਅਬਜ਼ੋਰਵ ਕਰਦਾ। ਉਸ ਤੋਂ ਬਾਅਦ ਇਹਨੇ ਫਿਟਿੰਗ ਕਰਨੀ ਹੁੰਦੀ, ਯਾਨੀ ਕਿ ਇਹਨੇ ਬੈਠਣਾ ਹੁੰਦਾ, ਯਾਨੀ ਜਿਹੜਾ ਇੱਕ ਚੀਜ਼ ਕਹਿੰਦੇ ਸੀਲ ਟੈਪ, ਇਹ ਉਸ ਤਰ੍ਹਾਂ ਇਹ ਬੈਠਦਾ ਵਿੱਚ ਆ ਕੇ ਆਹ ਚੀਜ਼, ਠੀਕ ਆ। ਇਹਦੇ ਸ਼ਾਖਾਂ ਦੀ ਤੜ ਵੇਖੋ, ਅਤੇ ਪੁਰਾਣੇ ਸ਼ਾਖਾਂ ਦੀ ਤੜ ਵੇਖੋ। ਪੈਰ ਥੱਲੇ ਰੱਖ ਕੇ ਚੈੱਕ ਕਰਵਾ ਰਿਹਾ ਕਿ ਉਹ ਕਿੰਨੇ ਬਾਹਰ ਆਉਂਦੇ, ਨਵੇਂ ਨੂੰ ਪਤਾ ਹੀ ਕੋਈ ਨਹੀਂ, ਇੰਨੇ ਟਾਈਟ ਆ, ਯਾਨੀ ਕਿ ਨਵੇਂ। ਆਹ ਚੀਜ਼ ਚੈੱਕ ਕਰਿਓ, ਠੀਕ ਆ। ਆਹ ਦੇਖੋ ਕਿੰਨੇ ਟਾਈਟ ਆ। ਇਹ ਸੀ ਹੁਣ ਇਹਨੂੰ ਚੇਂਜ ਕਰਨ ਵਾਸਤੇ ਕੀ ਆ, ਪੁਰਾਣਾ ਸ਼ਾਖ ਕੱਢਣਾ ਕਲਰ ਵਾਈਜ਼, ਅਤੇ ਉਹਦੇ ਨੀਚੇ ਹੁੱਕ ਬਣੀ ਹੋਈ ਆ। ਫਿਲਹਾਲ ਮੈਂ ਇਕੱਲਾ ਸੀ ਅਤੇ ਵੀਡੀਓ ਨਹੀਂ ਅੱਛੇ ਤਰੀਕੇ, ਲੇਕਿਨ ਇਹ ਤੁਹਾਨੂੰ ਸਮਝ ਆ ਜਾਏਗੀ ਇੰਨੇ ਨਾਲ। ਇਹਦੇ ਹੁੱਕ ਨਵਾਂ ਟਾਈਟ ਕਰਕੇ ਇਹਨੂੰ ਟਾਈਟ ਕਰ ਦੇਣਾ, ਯਾਨੀ ਸੀਲਾਂ ਵਗੈਰਾ ਥੱਲੇ ਬਿਠਾ ਕੇ ਉੱਪਰ ਆ ਕੇ ਇਹਦੀ ਹੁੱਕ ਲਾ ਦੇਣੀ। ਇਸੇ ਤਰ੍ਹਾਂ ਚਾਰੋਂ ਸ਼ਾਖ ਵਾਰੀ ਕੱਢੀ ਜਾਣਾ ਅਤੇ ਪਾਈ ਜਾਣਾ। ਇਹਦਾ ਤਰੀਕਾ ਸਿੰਪਲ ਆ, ਠੀਕ ਆ। ਕਲਰ ਨਾ ਤੁਹਾਡਾ ਆਊਟ ਹੋਵੇ। ਅਤੇ ਅਗਲੀ ਵੀਡੀਓ 'ਚ ਤੁਹਾਨੂੰ ਮੈਂ ਦੱਸਾਂਗਾ ਕਿ ਇਹ ਸ਼ਾਖ ਕਿਸ ਤਰ੍ਹਾਂ ਰਿਪੇਅਰ ਕਰਨੇ ਆ, ਕੀ ਪ੍ਰੋਸੀਜਰ ਆ, ਇਹਦੇ ਨਾਲ ਸ਼ਾਖਾਂ ਦੇ ਅੰਦਰ ਕੀ ਹੁੰਦਾ, ਇਹ ਵੀ ਅਪਲੋਡ ਕਰਾਂਗੇ। ਹੁਣ ਇਸ ਟਾਈਮ ਸ਼ਾਖ ਚੇਂਜ ਕਰਤੇ ਇਹਨਾਂ ਦੇ, ਅਤੇ ਆਹ ਦੇਖੋ ਨਾ ਕਲਰ ਵਾਈਜ਼ ਜਿਸ ਤਰ੍ਹਾਂ ਕੱਢੇ ਉਸੇ ਤਰ੍ਹਾਂ ਪਾਏ ਆ। ਤੁਹਾਨੂੰ ਮੈਂ ਹੁਣ ਅਗਲਾ ਦਿਖਾਉਣਾ ਚਲਾ ਕੇ ਇਹਨੂੰ, ਕਿ ਚਲਾ ਕੇ, ਕਿਉਂਕਿ ਹੁਣ ਇਹਦਾ ਪ੍ਰੋਗਰਾਮ ਮੁਕੰਮਲ ਚੇਂਜ ਕਰਾਂਗੇ। ਆਹ ਮੈਂ ਖੋਲ੍ਹਿਆ ਸੀ ਵਾਟਰ ਸੈਂਸਰ ਵਾਸਤੇ, ਉਹ ਵੀ ਲਗਾਉਂਦੇ ਕਵਰ ਇਹਦਾ। ਬਾਕੀ ਵੀਡੀਓ ਅੱਛੀ ਲੱਗੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦਬਾਇਓ, ਅਤੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਇਆ ਕਰੇਗਾ। ਅਤੇ ਅਗਲੀ ਵੀਡੀਓ ਵੀ ਇਹਦੀ ਸ਼ਾਖ ਦੇ ਮੁਤਲਕ, ਕਿਉਂਕਿ ਇਸ ਟਾਈਮ ਕਾਫੀ ਮਹਿੰਗੇ ਸ਼ਾਖ ਆਏ ਆ, ਜਿਹੜੇ ਜਿਸ ਤਰ੍ਹਾਂ ਦੀ ਬਣਾਵਟ ਆ ਉਸ ਹਿਸਾਬ ਨਾਲ ਮਹਿੰਗੇ ਆ। ਤੁਹਾਨੂੰ ਦਿਖਾਵਾਂਗਾ ਸ਼ਾਖ ਦੇ ਅੰਦਰ ਕੀ ਹੁੰਦਾ, ਕਿਸ ਤਰ੍ਹਾਂ ਦੀ ਰਿਪੇਅਰਿੰਗ ਮੁਮਕਿਨ ਆ। ਇਸ ਟਾਈਮ ਸਪਿਨ ਕਰਦੇ ਹਾਂ, ਦੇਖਿਓ। ਅਤੇ ਕੱਪੜੇ ਪਾਤੇ ਹੋਏ ਆ ਗਿੱਲੇ, ਠੀਕ ਹੈ। ਟਾਈਮ ਕਿਉਂਕਿ ਇਹਨੂੰ ਕਿਊਕ ਦੇ ਟਾਈਮ ਇਹਦਾ 15 ਮਿੰਟ ਨਾਮ ਆ, ਲੇਕਿਨ ਅੱਧਾ ਕੁ ਘੰਟਾ ਲੈ ਜਾਂਦੀ ਕਿਊਕ 'ਤੇ। ਇਸ ਟਾਈਮ ਸਪਿਨ ਕਰਦੀ ਆ। ਬਾਕੀ ਵੀਡੀਓ ਚੰਗੀ ਲੱਗੇ, ਸਿੱਖਣ ਨੂੰ ਕੁਛ ਮਿਲੇ ਤਾਂ ਲਾਜ਼ਮੀ ਕਰਿਓ ਸਬਸਕ੍ਰਾਈਬ, ਵੀਡੀਓ ਲਾਈਕ ਕਰਿਓ, ਅਤੇ ਕਮੀ ਬੇਸ਼ੀ ਹੋਵੇ ਕਮੈਂਟ ਕਰਿਓ। ਹੁਣ ਇਸ ਸਮੇਂ ਸਪਿਨ ਹੋਣ ਲੱਗੀ ਆ, ਬਾਕੀ ਕਿਉਂਕਿ ਇਹਨੇ ਟ੍ਰੇਨ ਕਰਦਾ ਪਾਣੀ ਆ ਜੇ ਉਹ ਸਪਿਨ, ਠੀਕ ਹੈ। ਇਸ ਟਾਈਮ ਵਧਣ 'ਚ ਪਹਿਲੀ ਵੀਡੀਓ ਨਾਲ ਅਤੇ ਇਸ ਵੀਡੀਓ ਵਿੱਚ ਕਿੰਨਾ ਫਰਕ ਹੈ ਨਾ ਦੋਨੋਂ ਦਾ ਆਪਸ 'ਚ, ਬਿਲਕੁਲ ਸਮੂਥ ਆ। ਦੂਸਰੀ ਇੱਕ ਹੋਰ ਚੀਜ਼ ਤੁਹਾਨੂੰ ਇਹਦੇ ਅੱਗੇ ਦਿਖਾਉਣਾ ਕਿ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਇਸ ਮਸ਼ੀਨ ਦੇ ਅੰਦਰ। ਇਸ ਮਸ਼ੀਨ 'ਤੇ ਜਦੋਂ ਕੀਤੀ ਨਾ ਰਿਪੇਅਰਿੰਗ, ਅਤੇ ਉਸੇ ਜਗ੍ਹਾ 'ਤੇ ਯਾਨੀ ਕਹਿ ਲਓ ਮਸ਼ੀਨ ਹਿਲਾਉਂਦਿਆਂ ਨਾ ਇਹਦਾ ਇੱਕ ਫੋਡੀਸ਼ਨ ਹਿੱਲ ਗਿਆ।
ਹਾਲਾਂਕਿ ਜਗ੍ਹਾ ਉਹੀ ਆ, ਲੇਕਿਨ ਉਹਨਾਂ ਉਨੀ ਕੀ ਨਾਲ ਜਦੋਂ ਘਰ ਤੁਸੀਂ ਅਕਸਰ ਕੱਪੜੇ ਧੋਂਦੇ ਹੋ ਤਾਂ ਉਹਨਾਂ ਵਾਈਬ੍ਰੇਸ਼ਨ ਵੀ ਉਹਨੇ ਕਰਨੀ ਆ। ਠੀਕ ਹੈ, ਹੁਣ ਆਵਾ ਇਸ ਟਾਈਮ ਫੁੱਲ ਸਪੀਡ 'ਚ ਆ ਅਤੇ ਇਹਦਾ ਮੈਂ ਦਿਖਾਉਂਦਾ ਕਿ ਜਿਹੜਾ ਵਾ ਉਹ ਕਰਦੀ ਆ ਨੀਚੇ ਵਾਈਬ੍ਰੇਸ਼ਨ ਇਹਦੀ ਪੈਰ ਦੀ ਫੁਡੀਸ਼ਨ ਦੀ ਤੁਹਾਨੂੰ ਉਹ ਦਿਖਾ ਰਿਹਾ। ਇਸ ਟਾਈਮ 'ਤੇ ਆਪਣਾ ਸਪਿਨਿੰਗ ਪ੍ਰੋਸੀਜਰ ਨੂੰ ਮੁਕੰਮਲ ਕਰ ਲਿਆ ਤਕਰੀਬਨ। ਕਹਿ ਲਓ ਕਿ ਫੁੱਲ ਸਪੀਡ ਨਾਲ ਇੱਥੇ ਚੈੱਕ ਕਰਨਾ ਹੁੰਦਾ ਆਹ ਚੀਜ਼ ਹੈ, ਯਾਨੀ ਇਹ ਸਪੇਸ ਆ। ਅਗਰ ਇਹ 'ਚ ਕੱਪੜੇ ਜ਼ਿਆਦਾ ਹੋਣਗੇ ਮਸ਼ੀਨ ਵਾਈਬਰੇਟ ਜ਼ਿਆਦਾ ਕਰੇਗੀ, ਸ਼ਾਖ ਜਲਦੀ ਖਰਾਬ ਹੋਣਗੇ। ਇਹ ਅਸਲ ਵਜ੍ਹਾ। ਅਗਰ ਤੁਸੀਂ ਇਹਨੂੰ ਬੈਲੈਂਸ ਰੱਖੋਗੇ ਤਾਂ ਇਹਦਾ ਸ਼ਾਖਾਂ ਦਾ ਲਾਈਫ ਟਾਈਮ ਵੀ ਵਧ ਜਾਏਗਾ ਅਤੇ ਮਸ਼ੀਨ ਜਿਹੜੀ ਉਹ ਵਾਈਬਰੇਟ ਵੀ ਨਹੀਂ ਕਰੇਗੀ। ਅਤੇ ਬਾਕੀ ਇਸ ਤਰ੍ਹਾਂ ਦੀ ਵੀਡੀਓ ਵੇਖਣ ਵਾਸਤੇ ਚੈਨਲ ਲਾਜ਼ਮੀ ਸਬਸਕ੍ਰਾਈਬ ਕਰੋ। ਇਨਸ਼ਾਅੱਲਾ ਅਪਲੋਡ ਕਰ ਦੇਵਾਂਗੇ ਇਹੋ ਜਿਹੀ ਵੀਡੀਓ, ਅਤੇ ਮਿਲਾਂਗੇ ਕੋਈ ਨੈਕਸਟ ਵੀਡੀਓ ਅਤੇ ਜਿਹੜੀ ਸ਼ਾਖਾਂ ਦੇ ਮੁਤਲਕ ਬਣਾਵਾਂਗੇ ਕਿ ਸ਼ਾਖ ਕਿਸ ਤਰ੍ਹਾਂ ਰਿਪੇਅਰਿੰਗ ਕਰਾਂਗੇ। ਅਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਅੱਲਾ ਖੈਰ ਰੱਖੇ, ਰੱਬ ਰਾਖਾ।